एक प्यार अलड़ा अनिया मोहब्बत दे इश्के दे अबरी उडारिया मैनू प्यार दिया चढ़िया गुमारिया हाँ जी कितना सारे दोस्तों जिदा ही तुहानू पता है कि कुछ दिन पहला असी काके बाई दे घरे गए सी काके बाई नू गिफ्ट देन तां दोस्तों काके बाई दे घर असी गिफ्ट दे आए ते तुहानू एक गल दसांगे इस वीडियो दे विच वीडियो नू एंड तक जरूर देखियो कि काके बाई दे घर सानू जाके एक दुख जा लग्या झटका लग्या वीडियो नू एंड तक देखो तुहानू असी दसांगे केड़ा दुख लग्या सानू केड़ा झटका लग्या सानू काके बाई दे घर जाके तां दोस्तों जिदा ही तुहानू पता है कि जदों असी काके बाई दे घरे पहली बार गए सी यानी कि दसंबर दे विच काके बाई दे घर गए सी ते तुहानू असी काके बाई दा घर दिखाया सी ते काके बाई दे फादर दा इंटरव्यू भी असी करके आए सी जिन्हां ने सारियां गल्लां क्लियर कीतियां सी तां दोस्तों जेकर तुसी ओ ब्लॉग नहीं देखिया काके बाई दा घर नहीं देखिया थल्ले डिस्क्रिप्शन दे विच तुहानू पहले ब्लॉग दा लिंक देता पटियाला ब्लॉगर बॉय चैनल ते जाके तुसी काके बाई दा घर काके बाई दा कमरा देख सकदे हो तां दोस्तों इस चैनल दे उत्ते भी सानू सपोर्ट करो जेकर तुसी सानू प्यार करदे हो रफ्तार टाइम्स चैनल नू प्यार करदे हो पटियाला ब्लॉगर बॉय लिख के तुसी YouTube दे उत्ते सर्च करोगे तां अपना ब्लॉग वाला चैनल तुहानू दिखाई देवेगा उसनू भी जाके सब्सक्राइब करो थल्ले डिस्क्रिप्शन दे विच पटियाला ब्लॉगर बॉय ते आतिज़म चैनल दा भी लिंक दे दिता दोनों चैनल नू जाके तुसी सब्सक्राइब कर लो ते बैल आइकन ते क्लिक जरूर कर लियो तां दोस्तों हुण गल करदे आ मुद्दे दी काके बाई दे घर पहली बार जदों गए सी कोई काके बाई दे लई गिफ्ट नहीं लेके गए सी तां दोस्तों सानू लग्या कि इस बार काके बाई नू गिफ्ट देने चाहीदे ने उसदे घर जावांगे तां गिफ्ट दे के आवांगे स्पैशल दोस्तों असी गिफ्ट देण ही काके बाई दे घर गए सी काके बाई दे घर सानू काका बाई तां नहीं मिलिया जिद्दां कि तुहानू पता है कि काके बाई दा शेड्यूल बहुत ज्यादा बिजी आ काका बाई अपने आने वाले नवे सोंग दी शूटिंग दे विच बहुत ज्यादा बिजी आ तां काके बाई दे घर सानू काके बाई दे माता जी ही मिले सी उन्हां नू असी गिफ्ट दे के आए तां दोस्तों जिद्दां कि तुहानू पता है कि कुछ दिन पहला असी इस चैनल दे उत्ते एक वीडियो पाई सी जिस दे विच तुहानू एक कप दिखाई दे रहा सी उस कप दे उत्ते काके बाई दीआं फोटोआं सी ते रफ्तार टाइम्स चैनल दा एक लोगो सी तां दोस्तों ओह असी काके बाई नू गिफ्ट करके आए ते तीन चार गिफ्ट होर सी ਤੁਸੀਂ ਤਸਵੀਰਾਂ ਦੇ ਸਕਦੇ ਹੋ ਅਸੀਂ ਕਾਕੇ ਬਾਈ ਦੇ ਮਾਤਾ ਜੀ ਨੂੰ ਗਿਫਟ ਦੇ ਰਹੇ ਹਾਂ ਜਿਹਦੇ ਵਿੱਚ ਕਾਕੇ ਬਾਈ ਦੇ ਘਰੇ ਕੰਮ ਆਉਣ ਵਾਲਾ ਹੀ ਸਮਾਨ ਸੀ ਇਹ ਗਿਫਟ ਦੋਸਤੋ ਅਸੀਂ ਕਿਉਂ ਦੇ ਕੇ ਆਏ ਸਾਡੇ ਦਿਲ ਨੂੰ ਲੱਗਿਆ ਕਿ ਗਿਫਟ ਦੇਣੇ ਚਾਹੀਦੇ ਨੇ ਕਿਉਂਕਿ ਜਦੋਂ ਅਸੀਂ ਕਾਕੇ ਬਾਈ ਦੇ ਫਾਦਰ ਸਾਹਿਬ ਦਾ ਇੰਟਰਵਿਊ ਕਰਕੇ ਆਏ ਸੀ ਉਸ ਇੰਟਰਵਿਊ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਤੱਕ ਵੀ ਤੁਸੀਂ ਇਸ ਚੈਨਲ ਨੂੰ ਪਿਆਰ ਦੇ ਰਹੇ ਹੋ ਤਾਂ ਸਾਡੇ ਦਿਲ ਨੂੰ ਲੱਗਿਆ ਕਿ ਗਿਫਟ ਦੇਣੇ ਚਾਹੀਦੇ ਤੇ ਆਪਾਂ ਦੇ ਆਏ ਤੇ ਦੋਸਤੋ ਤੁਹਾਨੂੰ ਦੱਸ ਦਈਏ ਕਾਕੇ ਬਾਈ ਦੇ ਪਰਿਵਾਰ ਦਾ ਬਹੁਤ ਹੀ ਜ਼ਿਆਦਾ ਘੈਂਟ ਸੁਭਾਅ ਜਿਵੇਂ ਕਿ ਕਾਕਾ ਬਾਈ ਸਭ ਦੇ ਨਾਲ ਹੱਸ ਖੇਡ ਕੇ ਬੋਲਦਾ ਓਦਾਂ ਹੀ ਕਾਕੇ ਬਾਈ ਦਾ ਪਰਿਵਾਰ ਸਭ ਦੇ ਨਾਲ ਹੱਸ ਖੇਡ ਕੇ ਬੋਲਦਾ ਤੁਸੀਂ ਜੇ ਇੰਟਰਵਿਊ ਸੁਣਿਆ ਹੋਏਗਾ ਕਾਕੇ ਬਾਈ ਦੇ ਫਾਦਰ ਦਾ ਕਾਕੇ ਬਾਈ ਦੇ ਮਦਰ ਦਾ ਤਾਂ ਦੋਸਤੋ ਇਹ ਸੀ ਗੱਲ ਕਿ ਅਸੀਂ ਕਾਕੇ ਬਾਈ ਦੇ ਘਰ ਗਿਫਟ ਦੇ ਕੇ ਆਏ ਕਾਕੇ ਬਾਈ ਦੇ ਘਰ ਸਿਰਫ ਕਾਕੇ ਬਾਈ ਦੇ ਮਾਤਾ ਜੀ ਹੀ ਸਨ ਹੋਰ ਕੋਈ ਵੀ ਕਾਕੇ ਬਾਈ ਦੇ ਘਰ ਨਹੀਂ ਸੀ ਨਾ ਪਿਤਾ ਜੀ ਤੇ ਨਾ ਭਰਾ ਤੇ ਨਾ ਭਾਬੀ ਜੀ ਕੋਈ ਵੀ ਨਹੀਂ ਸੀ ਘਰ ਤਾਂ ਦੋਸਤੋ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਜੇਕਰ ਤੁਸੀਂ ਕਾਕੇ ਬਾਈ ਦੇ ਘਰ ਜਾਣਾ ਚਾਹੁੰਦੇ ਹੋ ਤਾਂ ਦੋਸਤੋ ਤੁਸੀਂ ਨਾ ਜਾਇਓ ਕਿਉਂਕਿ ਕਾਕਾ ਬਾਈ ਦਾ ਘਰ ਨਹੀਂ ਮਿਲਦਾ ਤੇ ਕਾਕੇ ਬਾਈ ਦੇ ਫਾਦਰ ਸਾਹਿਬ ਵੀ ਨਹੀਂ ਘਰ ਮਿਲਦੇ ਇਸ ਕਰਕੇ ਦੋਸਤੋ ਘਰ ਜਾਣ ਦਾ ਕੋਈ ਫਾਇਦਾ ਨਹੀਂ ਜਦੋਂ ਕਾਕਾ ਬਾਈ ਆਪਣੇ ਅਫੀਸ਼ੀਅਲ ਅਕਾਊਂਟ ਤੇ ਕੋਈ ਵੀ ਅਪਡੇਟ ਦੇਗਾ ਕਿ ਹੁਣ ਤੁਸੀਂ ਘਰੇ ਆ ਸਕਦੇ ਹੋ ਤਾਂ ਤੁਸੀਂ ਜਾਇਓ ਕਾਕੇ ਬਾਈ ਦੇ ਨਾਲ ਫੋਟੋਆਂ ਖਿਚਵਾ ਸਕਦੇ ਹੋ ਤਾਂ ਦੋਸਤੋ ਜਿੱਦਾਂ ਕਿ ਤੁਹਾਨੂੰ ਵੀਡੀਓ ਦੇ ਸਟਾਰਟ ਦੇ ਵਿੱਚ ਅਸੀਂ ਦੱਸਿਆ ਸੀ ਕਿ ਕਾਕੇ ਬਾਈ ਦੇ ਘਰ ਸਾਨੂੰ ਜਾ ਕੇ ਇੱਕ ਝਟਕਾ ਲੱਗਿਆ ਹਾਂਜੀ ਦੋਸਤੋ ਜਦੋਂ ਅਸੀਂ ਕਾਕੇ ਬਾਈ ਦੇ ਘਰ ਪਹੁੰਚੇ ਦਰਵਾਜ਼ਾ ਖੜਕਾਇਆ ਕਾਕੇ ਬਾਈ ਜੀ ਦੀ ਮਾਤਾ ਜੀ ਬਾਹਰ ਆਏ ਤਾਂ ਦੋਸਤੋ ਜਦੋਂ ਅਸੀਂ ਦੇਖਿਆ ਕਿ ਕਾਕੇ ਬਾਈ ਦੇ ਮਾਤਾ ਜੀ ਦੀ ਇੱਕ ਲੱਤ ਹੀ ਨਹੀਂ ਸਾਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ ਪਿਛਲੀ ਵਾਰ ਤਾਂ ਤੁਸੀਂ ਠੀਕ ਸੀ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੀ ਵਾਰ ਮੈਂ ਬੈਠੀ ਸੀ ਤੁਸੀਂ ਧਿਆਨ ਚੰਗੀ ਤਰ੍ਹਾਂ ਨਹੀਂ ਦਿੱਤਾ ਪਰ ਇਹ ਜੋ ਮੇਰੀ ਲੱਤ ਆ ਜਦੋਂ ਕਾਕਾ ਛੋਟਾ ਜਿਹਾ ਹੁੰਦਾ ਸੀ ਪੜਦਾ ਚਲੋ ਅਸੀਂ ਅੱਜ ਪਹਿਲੀ ਵਾਰ ਆਂਟੀ ਦੀ ਆ ਲੱਤ ਦੇਖੀ ਆ ਨਹੀਂ ਪਹਿਲਾਂ ਦੇਖੀ ਨਹੀਂ ਆਂਟੀ ਜੀ ਆ ਦੇਖ ਸਕਦੇ ਹੋ ਤੁਸੀਂ ਇੱਕ ਲੱਤ ਨਹੀਂ ਹੈਗੀ ਆਂਟੀ ਦੀ ਬਹੁਤ ਦੁੱਖ ਜਿਹਾ ਲੱਗਿਆ ਇੱਕਦਮ ਦੇਖ ਕੇ ਅਸੀਂ ਪੁੱਛਿਆ ਵੀ ਆਂਟੀ ਆ ਕਿਵੇਂ ਠੀਕ ਹੈ ਚਲੋ ਠੀਕ ਹੈ ਆਂਟੀ ਸਾਨੂੰ ਇਹ ਗੱਲ ਸੁਣ ਕੇ ਦੋਸਤੋ ਬਹੁਤ ਜ਼ਿਆਦਾ ਦੁੱਖ ਲੱਗਿਆ ਕਿਉਂਕਿ ਕਾਕੇ ਬਾਈ ਦੇ ਮਾਤਾ ਜੀ ਦਾ ਸੁਭਾਅ ਇੰਨਾ ਕੁ ਘੈਂਟ ਆ ਕਾਕੇ ਬਾਈ ਦੇ ਫਾਦਰ ਸਾਹਿਬ ਦਾ ਸੁਭਾਅ ਇੰਨਾ ਕੁ ਜ਼ਿਆਦਾ ਘੈਂਟ ਆ ਦਿਲ ਖੁਸ਼ ਹੋ ਜਾਂਦਾ ਉਹਨਾਂ ਦੇ ਘਰ ਜਾ ਕੇ ਤੇ ਦੋਸਤੋ ਇੱਕ ਗੱਲ ਹੋਰ ਦੱਸ ਦਈਏ ਜਦੋਂ ਅਸੀਂ ਕਾਕੇ ਬਾਈ ਜੀ ਦੀ ਮਾਤਾ ਜੀ ਨੂੰ ਪੁੱਛ ਰਹੇ ਸੀ ਕਿ ਇਹ ਕਿੰਨਾ ਕੁ ਟਾਈਮ ਹੋ ਗਿਆ ਤਾਂ ਉਹਨਾਂ ਨੇ ਇੱਕ ਗੱਲ ਦੱਸੀ ਕਿ ਬਹੁਤ ਟਾਈਮ ਹੋ ਗਿਆ ਜਦੋਂ ਕਾਕਾ ਛੋਟਾ ਹੁੰਦਾ ਸੀ ਪਰ ਮੈਂ ਕਦੇ ਵੀ ਆਪਣੇ ਬੱਚਿਆਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ ਇਸ ਗੱਲ ਦਾ ਕਿ ਮੇਰੀ ਇੱਕ ਲੱਤ ਨਹੀਂ ਮੈਂ ਆਪਣੇ ਬੱਚਿਆਂ ਨੂੰ ਪੂਰਾ ਪਿਆਰ ਦਿੱਤਾ ਉਹਨਾਂ ਨੂੰ ਪੂਰੀ ਪੜ੍ਹਾਈ ਕਰਵਾਈ ਤੇ ਖੁਸ਼ ਰੱਖਿਆ
ਇਹ ਸੁਣ ਕੇ ਸਾਨੂੰ ਦੋਸਤੋ ਬਹੁਤ ਚੰਗਾ ਲੱਗਿਆ। ਤਾਂ ਦੋਸਤੋ ਅਸੀਂ ਵੀ ਮਾਤਾ ਜੀ ਨੂੰ ਇੱਕ ਗੱਲ ਕਹੀ, ਅਸੀਂ ਵੀ ਤੁਹਾਡੇ ਬੱਚਿਆਂ ਵਰਗੇ ਹੀ ਆ, ਤਾਂ ਮਾਤਾ ਜੀ ਦੋਸਤੋ ਖੁਸ਼ ਹੋ ਗਏ। ਇਸ ਕਰਕੇ ਹੀ ਦੋਸਤੋ ਇੰਟਰਵਿਊ ਨਹੀਂ ਕਰ ਪਾਏ, ਕਿਉਂਕਿ ਦੋਸਤੋ ਮਾਤਾ ਜੀ ਦੀ ਲੱਤ ਦੁੱਖ ਰਹੀ ਸੀ, ਦਰਦ ਹੋ ਰਿਹਾ ਸੀ ਲੱਤ ਦੇ ਵਿੱਚ। ਇਨਸਾਨੀਅਤ ਦੇ ਨਾਤੇ ਅਸੀਂ ਸੋਚਿਆ ਕਿ ਇੰਟਰਵਿਊ ਜ਼ਰੂਰੀ ਨਹੀਂ, ਆਰਾਮ ਜ਼ਰੂਰੀ ਆ ਮਾਤਾ ਜੀ ਦਾ। ਇਸ ਕਰਕੇ ਉਹਨਾਂ ਨੂੰ ਅਸੀਂ ਗਿਫਟ ਦੇ ਆਏ। ਤਾਂ ਦੋਸਤੋ ਜਦੋਂ ਅਸੀਂ ਕਾਕੇ ਬਾਈ ਦੀ ਮਾਤਾ ਜੀ ਨੂੰ ਗਿਫਟ ਦਿੱਤੇ ਤੇ ਮਾਤਾ ਜੀ ਇੱਕ ਵਾਰ ਖੁਸ਼ ਹੋ ਗਏ। ਉਹਨਾਂ ਨੂੰ ਗਰਵ ਮਹਿਸੂਸ ਹੋਇਆ ਤੇ ਸੋਚਣ ਲੱਗੇ ਕਿ ਅੱਜ ਮੇਰਾ ਬੱਚਾ ਕਿੱਥੇ ਪਹੁੰਚ ਗਿਆ, ਅੱਜ ਫੈਨ ਸਾਨੂੰ ਗਿਫਟ ਦੇ ਕੇ ਜਾ ਰਹੇ ਨੇ ਘਰ। ਤਾਂ ਸਾਨੂੰ ਬਹੁਤ ਵਧੀਆ ਲੱਗਿਆ ਦੋਸਤੋ ਕਾਕੇ ਬਾਈ ਦੇ ਘਰ ਜਾ ਕੇ ਤੇ ਗਿਫਟ ਦੇ ਕੇ। ਤੁਹਾਨੂੰ ਕਿੱਦਾਂ ਲੱਗਿਆ ਦੋਸਤੋ ਸਾਡਾ ਗਿਫਟ ਦੇਣਾ ਕਾਕੇ ਬਾਈ ਦੇ ਮਾਤਾ ਜੀ ਨੂੰ? ਥੱਲੇ ਕਮੈਂਟ ਬਾਕਸ ਵਿੱਚ ਆਪਣਾ ਘੈਣ ਜਾਂ ਕਮੈਂਟ ਜ਼ਰੂਰ ਛੱਡ ਦਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਦੋਸਤੋ ਹਰ ਇੱਕ ਦੇ ਕੋਲ ਇਹ ਵੀਡੀਓ ਜਾ ਸਕੇ। ਕੋਈ ਵੀ ਕਾਕੇ ਬਾਈ ਦੇ ਘਰ ਜਾਵੇਗਾ ਗਿਫਟ ਲੈ ਕੇ ਜ਼ਰੂਰ ਜਾਵੇਗਾ, ਕਿਉਂਕਿ ਦੋਸਤੋ ਜਦੋਂ ਗਿਫਟ ਲੈ ਕੇ ਜਾਂਦੇ ਹਾਂ ਨਾ ਪਰਿਵਾਰ ਦਾ ਹੌਸਲਾ ਵੱਧ ਜਾਂਦਾ ਕਿ ਸਾਡਾ ਬੱਚਾ ਅੱਜ ਕਿੰਨੀ ਤਰੱਕੀ ਕਰ ਰਿਹਾ, ਉਸਨੂੰ ਚਾਹੁਣ ਵਾਲੇ ਸਾਨੂੰ ਅੱਜ ਗਿਫਟ ਦੇ ਕੇ ਜਾ ਰਹੇ ਨੇ। ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਜ਼ਰੂਰ ਜ਼ਰੂਰ ਸ਼ੇਅਰ ਕਰ ਦਿਓ। ਚੈਨਲ ਤੇ ਤੁਸੀਂ ਨਵੇਂ ਤਾਂ ਤੁਹਾਡੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਨਵੀਂ ਅਪਡੇਟ ਆਵੇ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਲੈ ਕੇ, ਉਦੋਂ ਤੱਕ ਲਈ ਰੱਬ ਰੱਖਾ।